जो मैं शुरू किया सी ना जी, मेरे याद है मैं बुढ़लाडे रहिंदा सी ते वो अपने रोड़ी कुट्टनी हुंदा जिहनूं थ्री व्हीलर कह दिंदे ब्रेटे ट्रक यूनियन च प्रोग्राम सी ते मैं उहते चढ़ के गया सी। उह दिन मैनूं भुलदा नहीं। मैं जिस फैमिली तो बिलोंग करती हाँ मेरे पेरेंट्स बिल्कुल भी लाइक नहीं करते, बिल्कुल नहीं। सोशल मीडिया तो मैं बहुत पिछे रहा। पहला लोग दूरदर्शन देखते सी, दूरदर्शन ते काफ़ी मेरी ऐड होंदी सी ते लोग पहचानते सी, इस करके मैं चाहता सी मैं जल्दी जल्दी भी मेरिया कैसटा हो गाने करा मैं, है ना जी, ता करके भी पढ़ाई मैं बिच्चे छड़ती। हाँ जी दोस्तों, सारयां नूं प्यार भरी सति श्री अकाल। मैं हाँ तुहाडी अपनी हरमीत जस्सी ते तुसीं सानूं देख रहे हो अपने पेज हरमीत जस्सी तों। ते अज मैं हर वार दी तरह तुहानूं फिर मिलाउण जा रही हाँ साडे मालवे दी, साडे पंजाब दी बुलंद आवाज़ दे नाल गायक अर्शदीप चोटियां जी ते आरनूर जी दे नाल। ते सब तो पहला तो लोक तत्थ सुनते हैं जी, बाकी गल्लां बातां इन्हां नाल अपनियां चलदियां रहणगियां। सर सब तो पहला तुसीं लोक तत्थ सुनाओ, क्योंकि लोक तत्थ दे तुसीं बादशाह ही मन्ने जाने हो। वैसे तुहाडी गायकी आल ओवर सारी ही बहुत अच्छी है, पर सब तो पहला लोक तत्थ सुनाओ जी। जिहड़े यार दे घर विच जाके करदे शेक थाली विच खा के, शेक थाली विच खा के अपने आप जा पग बटा के आप ही फिर नमचारा तो ओ दुश्मन सौ गुणा है चंगा वे ऐसे यार गदारा तो, ओ दुश्मन सौ गुणा है चंगा वे ऐसे यार गदारा तो। धन्यवाद हरमीत जस्सी जी, सानू स्रोतों के रूबरू करने लई तुहाडा बहुत बहुत धन्यवाद जी। हाँ जी तुहाडा भी बहुत बहुत धन्यवाद कि अपने स्रोतों की काफ़ी बार फरमाइश आउंदी हुंदी सी भी तुसीं अर्शदीप चोटियां जी दी भी इंटरव्यू करो जी, ते थोड़ा सी आपो अपने कम्मां च बिजी सीगे। तुहानू पता तां वैसे सब नूं है ही, क्योंकि वो अक्सर ही अपने गुरु जी का नाम हर स्टेज पर पहलां लैंदे ते फिर स्टेज शुरू करदे ने। गायक जनाब लाभ हीरा जी दे शागिर्द ने जी, ते तुहानू आवाज़ तो भी पता लग गया उन्हां दी झलक पैंदी इन्हां दी आवाज़ दे विच्चों। ते सब तो पहलां सर तुसीं जिम्मे कि अर्शदीप चोटियां जी, वो तो सबनों शायद क्लीयर ही है कि चोटियां तुहाडा पिंड आ, इस करके तुसी अपने नाम दे नाल चोटियां लाया होया। तुसी पढ़ाई कित्थों तक कीती है? चलो गाउंदे तो है ही, आपां तुहानूं बाद चों सवाल करांगे गायकी बारे। जस्सी जी मैं मैट्रिक भगवानपुर हाई स्कूल तो कीती है जी, ते उस तो बाद मैं इस गायकी दी लैण च आ गई। मैट्रिक तक ही क्यों पढ़े हो? कोई पिछे रहने दा वैसे ही कारण है कि पढ़ाई नूं अगे दिल ही नहीं कीता? असल में जस्सी जी मैनू ना गायकी का ज़्यादा शौक सी, इस करके मैं चाहता सी मैं जल्दी जल्दी भी मेरिया कैसटा हो गाने करा मैं, है ना जी, ता करके भी पढ़ाई मैं बिच्चे छड़ती। चलो असल में तो उही है जी, जिहड़ा काम च कहिंदे भी अपना इंट्रस्ट होवे, है ना, मन होवे, काम उही करना चाहिए। हाँ जी आरनूर जी, मैं तुहानू भी एक सवाल करूँगी, तुसीं भी दस दो तुसीं स्टडी कित्थों तक कीती है जी? पहला तो हरमीत जस्सी तुहाडा बहुत बहुत धन्यवाद, तुसीं सानूं स्रोतियां दे रूबरू कीता, थैंक यू जी। ते पढ़ाई मेरी मैडम प्लस टू कीती हुई है जी, प्लस टू करके मेरा जीरम दा डिप्लोमा कीता होया जी।
ਅਤੇ ਜਿਵੇਂ ਤੁਸੀਂ ਜੀ ਐਨ ਐਮ ਡਿਪਲੋਮਾ ਕੀਤਾ ਤੁਹਾਡਾ ਜੋਬ ਨੂੰ ਦਿਲ ਹੀ ਨਹੀਂ ਕੀਤਾ ਜਾਂ ਇੰਟਰਸਟ ਨਹੀਂ ਬਣਿਆ ਵੀ ਇੱਧਰ ਹੀ ਜ਼ਿਆਦਾ ਇੰਟਰਸਟ ਸੀ ਕਿ ਵੈਸੇ ਹੀ ਨਹੀਂ ਜੋਬ ਕਰ ਰਹੇ ਹਰਮੀਤ ਜੀ ਇੰਟਰਸਟ ਤਾਂ ਮੇਰਾ ਵੈਸੇ ਮਤਲਬ ਸੀਗਾ ਜੋਬ ਦੇ ਵਿੱਚ ਵੀ ਇੱਦਾਂ ਦੀ ਗੱਲ ਨਹੀਂ ਮੈਂ ਜੋਬ ਵੀ ਕੀਤੀ ਆ ਬਟ ਗਾਇਕੀ ਨਾਲ ਥੋੜ੍ਹਾ ਜਿਹਾ ਮੈਨੂੰ ਜ਼ਿਆਦਾ ਲਗਾਅ ਸੀਗਾ ਅਤੇ ਕਾਫੀ ਟਾਈਮ ਮੈਂ ਜੋਬ ਵੀ ਕੀਤੀ ਆ ਮੋਹਾਲੀ 'ਚ ਅਤੇ ਬਸ ਫਿਰ ਇੱਦਾਂ ਹੀ ਕਹਿੰਦੇ ਆ ਜਿਹੜਾ ਗਾਇਕੀ ਦਾ ਕੀੜਾ ਉਹ ਮਰਦਾ ਨਹੀਂ ਅਤੇ ਉਹ ਬਸ ਇੱਦਾਂ ਹੀ ਫਿਰ ਸਟਾਰਟ ਕਰ ਲਈ ਗਾਇਕੀ ਨੇ ਇੱਕ ਤੁਹਾਡਾ ਦੋਨਾਂ ਦਾ ਨਾ ਸਾਂਝਾ ਆਇਆ ਸੀਗਾ ਲੋਕ ਤੱਥ ਤੁਸੀਂ ਇਕੱਠਾ ਗਾਇਆ ਸੀ ਜੀ ਉਹ ਮੇਰਾ ਵੀ ਬੜਾ ਮਨਪਸੰਦ ਗੀਤ ਆ ਅਤੇ ਮੈਂ ਚਾਹੁੰਦੀ ਹਾਂ ਹਾਂਜੀ ਆਪਣੇ ਸਰੋਤਿਆਂ ਨੂੰ ਤੁਸੀਂ ਆਪਣਾ ਉਹ ਲੋਕ ਤੱਥ ਜ਼ਰੂਰ ਸੁਣਾਓ ਹੋ ਕਿਸਮਤ ਦਿੰਦੀ ਜਦੋਂ ਸਾਥ ਬੰਦੇ ਨੂੰ ਆਪਣੇ ਹੀ ਆਪ ਵਾਲੇ ਬਾਤ ਬੰਦੇ ਨੂੰ ਕਿਸਮਤ ਦਿੰਦੀ ਜਦੋਂ ਸਾਥ ਬੰਦੇ ਨੂੰ ਆਪਣੇ ਹੀ ਆਪ ਵਾਲੇ ਬਾਤ ਬੰਦੇ ਨੂੰ ਪਿੰਡ 'ਚ ਹੁੰਦਾ ਨਹੀਂ ਜਿਹੜਾ ਬੰਦਾ ਕੱਖ ਦਾ ਉਹ ਕਦੇ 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 ਕਰ ਜਾਂਦਾ ਕੰਮ ਲੱਖ ਦਾ ਉਹ ਕਦੇ ਕਦੇ ਕਰ ਜਾਂਦਾ ਕੰਮ ਲੱਖ ਦਾ ਕਿਆ ਬਾਤ ਹੈ ਜੀ ਬਹੁਤ ਖੂਬ ਬਹੁਤ ਸੋਹਣਾ ਗੀਤ ਤੁਸੀਂ ਲਾਈਵ ਵੀ ਬਹੁਤ ਸੋਹਣਾ ਗਾਇਆ ਅੱਜ ਇੱਕ ਮੈਂ ਤੁਹਾਨੂੰ ਇਹ ਸਵਾਲ ਕਰੂੰਗੀ ਤੁਸੀਂ ਹਮੇਸ਼ਾ ਹੀ ਕਹਿੰਦੇ ਹੋ ਕਿ ਮੇਰੇ ਗੁਰੂ ਜੀ ਨੇ ਗਾਇਕ ਲਾਭ ਹੀਰਾ ਜੀ ਤੁਹਾਡੀ ਉਹਨਾਂ ਨਾਲ ਗੁਰੂ ਧਾਰਨਾ ਦੀ ਰਸਮ ਹੋਈ ਹੈ ਜਾਂ ਤੁਸੀਂ ਵੈਸੇ ਹੀ ਉਹਨਾਂ ਨੂੰ ਆਪਣਾ ਆਦਰਸ਼ ਮੰਨਦੇ ਹੋ ਜੱਸੀ ਜੀ ਇਹ ਗੱਲ ਸਵਾਲ ਬਹੁਤ ਵਧੀਆ ਕੀਤਾ ਤੁਸੀਂ ਕਈ ਤਾਂ ਸਿੰਗਰ ਦੇ ਦਫ਼ਤਰਾਂ ਮੂਹਰਦੀ ਵੀ ਨਹੀਂ ਲੰਘੇ ਹੁੰਦੇ ਕਹਿੰਦੇ ਸੀ ਉਹਨਾਂ ਦੇ ਸ਼ਾਗਿਰਦ ਹਨ ਬਿਲਕੁਲ ਜੀ ਪਰ ਮੇਰੀ ਬਕਾਇਦਾ ਪੱਗ ਦੀ ਰਸਮ ਹੋਈ ਹੈ ਮੇਰੇ ਗੁਰੂ ਜੀਆਂ ਨਾਲ ਅਤੇ ਮੇਰੇ ਸਿਰ 'ਤੇ ਬਹੁਤ ਵੱਡਾ ਹੱਥ ਹੈ ਉਹਨਾਂ ਦੇ ਨਾਂ ਦੀ ਮੈਂ ਕਮਾਈ ਖਾ ਰਿਹਾ ਜੋ ਅੱਜ ਮਾੜਾ ਮੋਟਾ ਚਲੋ ਪ੍ਰੋਗਰਾਮ ਲਾ ਰਿਹਾ ਅਖਾੜੇ ਲਾਈਵ ਲਾ ਰਿਹਾ ਹੈ ਨਾ ਜੀ ਇਹ ਉਹਨਾਂ ਦਾ ਆਸ਼ੀਰਵਾਦ ਹੀ ਹੈ ਮੇਰੀ ਬਕਾਇਦਾ ਪੱਗ ਦੀ ਰਸਮ ਹੋਈ ਹੋਈ ਹੈ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੀ ਅਤੇ ਤੁਸੀਂ ਕਿੰਨਾ ਟਾਈਮ ਉਹਨਾਂ ਤੋਂ ਸਿੱਖਿਆ ਅਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਲਾਈਨ ਦੇ ਵਿੱਚ ਦੇਖੋ ਜੱਸੀ ਜੀ ਗਾਇਕੀ ਇੱਕ ਸਮੁੰਦਰ ਹੈ ਇਹਦਾ ਕੋਈ ਕਿਨਾਰਾ ਨਹੀਂ ਹੈਗਾ ਅਤੇ ਸਿੱਖ ਤਾਂ ਬੰਦਾ ਸਾਰੀ ਉਮਰ ਨਹੀਂ ਸਕਦਾ ਪਰ ਮੈਂ 2 ਸਾਲ ਗੁਰੂ ਜੀਆਂ ਕੋਲ ਲਾਏ ਹੈ ਅਤੇ ਉਹਨਾਂ ਨਾਲ ਸਟੇਜਾਂ 'ਤੇ ਵੀ ਜਾਂਦਾ ਰਿਹਾ ਕੁਛ ਟਾਈਮ ਜ਼ਿਆਦਾ ਤਾਂ ਨਹੀਂ ਵੀ ਹੁਣ ਵੀ ਮੈਂ ਉਹਨਾਂ ਤੋਂ ਸਿੱਖ ਰਿਹਾ ਬਹੁਤ ਕੁਛ ਇਹ ਜ਼ਰੂਰੀ ਨਹੀਂ ਹੁੰਦਾ ਵੀ ਗੁਰੂਆਂ ਤੋਂ ਇਕੱਲਾ ਗਾਉਣਾ ਹੀ ਸਿੱਖਣਾ ਹੁੰਦਾ ਹੋਰ ਵੀ ਉਹਨਾਂ ਤੋਂ ਮੈਨੂੰ ਬੈਠਣਾ ਉੱਠਣਾ ਕਿਸੇ ਨਾਲ ਗੱਲਬਾਤ ਕਰਨਾ ਉਹ ਵੀ ਉਹਨਾਂ ਤੋਂ ਮੈਂ ਸਿੱਖ ਰਿਹਾ ਹਲੇ ਉਹਨਾਂ ਦੇ ਚਰਨਾਂ 'ਚ ਹੀ ਹਾਂ ਹਲੇ ਵੀ ਜੀ ਆਰਨੂਰ ਜੀ ਆਪਾਂ ਨਾਲ ਨਾਲ ਤੁਹਾਨੂੰ ਵੀ ਛੋਟੇ ਛੋਟੇ ਸਵਾਲ ਕਰਦੇ ਰਹਾਂਗੇ ਹੈ ਨਾ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗੀ ਵੀ ਤੁਸੀਂ ਗਾਇਕੀ ਹੁਣੇ ਸ਼ੁਰੂ ਕੀਤੀ ਵੀ ਅਰਸ਼ਦੀਪ ਜੀ ਨਾਲ ਹੀ ਸ਼ੁਰੂ ਕੀਤੀ ਜਾਂ ਇਦੋਂ ਪਹਿਲਾਂ ਵੀ ਤੁਸੀਂ ਕਿਸੇ ਨਾਲ ਡਿਊਟ ਜਾਂ ਸੋਲੋ ਗਾਉਂਦੇ ਸੀ ਨਹੀਂ ਹਰਮੀਤ ਜੀ ਮੈਂ ਡਿਊਟ ਵੀ ਕਾਫੀ ਸਿੰਗਰਾਂ ਨਾਲ ਗਾਇਆ ਹੋਇਆ ਅਤੇ ਮੈਂ ਇਹ ਦੱਸਣਾ ਚਾਹੁੰਦੀ ਹਾਂ ਵੀ ਜੋ ਮੇਰੀ ਤਿਆਰੀ ਜਾਂ ਜੋ ਕੌਨਫੀਡੈਂਸ ਮੈਨੂੰ ਅਰਸ਼ ਜੀ ਨਾਲ ਮਿਲਿਆ ਨਾ ਹੀ ਤਾਂ ਇਦੋਂ ਅੱਗੇ ਮੈਨੂੰ ਕਿਸੇ ਨਾਲ ਮਿਲ ਸਕਦਾ ਸ਼ਾਇਦ ਅਤੇ ਨਾ ਹੀ ਉਹਨਾਂ ਨਾਲ ਮਿਲਿਆ ਸੀਗਾ ਪਹਿਲਾਂ ਮੈਂ ਗਾਇਆ ਹੋਇਆ ਡਿਊਟ ਵੀ ਸੋਲੋ ਵੀ ਕੀਤੀ ਆ ਡਿਊਟ ਵੀ ਕੀਤਾ ਹੋਇਆ ਬਟ ਬਸ ਹੁਣ ਅਰਸ਼ਦੀਪ ਦੇ ਨਾਲ ਰੈਗੂਲਰ ਕਰ ਰਹੀ ਹਾਂ ਜੀ ਅਤੇ ਮੈਂ ਤੁਹਾਨੂੰ ਇਹ ਵੀ ਸਵਾਲ ਕਰੂੰਗੀ ਜੀ ਜਿਵੇਂ ਤੁਸੀਂ ਪਹਿਲਾਂ ਆਪਣੇ ਗੁਰੂ ਜੀ ਤੋਂ ਸਿੱਖਦੇ ਸੀ ਹੈ ਨਾ ਅੱਜ ਤੁਸੀਂ ਇਸ ਚੀਜ਼ ਨੂੰ ਕਿੰਨਾ ਕੁ ਟਾਈਮ ਦਿੰਦੇ ਹੋ ਰਿਹਾਸਲ ਲਈ ਰਿਆਜ਼ ਲਈ ਜਾਂ ਅੱਜ ਕਿਵੇਂ ਤਿਆਰੀ ਕਰਦੇ ਹੋ ਹੁਣ ਇਸ ਟਾਈਮ ਜੱਸੀ ਸਭ ਤੋਂ ਪਹਿਲਾਂ ਇਹ ਗੱਲ ਹੈ ਵੀ ਜਦੋਂ ਮੈਂ ਸਵੇਰੇ ਉੱਠਦਾ ਜੀ ਤਾਂ ਮੈਂ 1 ਘੰਟਾ ਜ਼ਰੂਰ ਪਹਿਲਾਂ ਤਾਂ ਮੈਂ ਬਹੁਤ ਘੱਟ ਤਿਆਰੀ ਕਰਦਾ ਸੀ ਪਰ ਹੁਣ ਕਹਿੰਦੇ ਹੁੰਦੇ ਇੱਕ ਨਾ ਕੰਪੀਟੀਸ਼ਨ ਹੋ ਗਿਆ ਹੈ ਨਾ ਅਤੇ ਕੰਪੀਟੀਸ਼ਨ ਦੇ ਯੁੱਗ ਹੈ ਕਿਉਂਕਿ ਛੋਟੇ ਛੋਟੇ ਬੱਚਿਆਂ 'ਚ ਵੀ ਬੜੇ ਵੱਡੇ ਗੁਣ ਪਏ ਆ ਘੈਂਟ ਗਾਉਂਦੇ ਆ ਹੈ ਨਾ ਛੋਟੇ ਛੋਟੇ ਬੱਚੇ ਵੀ ਇਸ ਕਰਕੇ ਹੁਣ ਮੈਂ ਬਹੁਤ ਟਾਈਮ ਦਿੰਦਾ ਕਹਿਣ ਦਾ ਭਾਵ ਸਵੇਰੇ ਉੱਠ ਕੇ ਮੈਂ ਰਿਆਜ਼ ਕਰਦਾ ਘੰਟਾ ਹਾਂਜੀ ਹਾਂਜੀ ਅਤੇ ਤਿਆਰੀ ਵੀ ਅਸੀਂ ਮੈਂ ਬਕਾਇਦਾ ਢੋਲਕ ਵਾਲਿਆਂ ਨੂੰ ਬੁਲਾ ਕੇ ਹੈ ਨਾ ਅਤੇ ਪੂਰੀ ਤਿਆਰੀ ਪ੍ਰੋਪਰ ਤਿਆਰੀ ਕਰਦੇ ਜੀ ਤੁਹਾਡੀਆਂ ਅੱਜ ਤੱਕ ਕਿੰਨੀਆਂ ਟੇਪਾਂ ਆਈਆਂ ਨੇ ਜਦੋਂ ਤੋਂ ਤੁਸੀਂ ਗਾਉਂਦੇ ਹੋ ਜੱਸੀ 4 ਕੁ ਤਾਂ ਮੇਰੀਆਂ ਟੇਪਾਂ ਆਈਆਂ ਨੇ ਅਤੇ ਆਪਣੇ 25-26 ਮੇਰੇ ਸਿੰਗਲ ਟਰੈਕ ਆਏ ਆ ਜੀ
ਜਿੰਨੀਆਂ ਅੱਜ ਤੱਕ ਤੁਹਾਡੀਆਂ ਟੇਪ ਆਈਆਂ, ਤੁਹਾਡਾ ਸਭ ਤੋਂ ਤੁਹਾਡੇ ਮਨ ਪਸੰਦੀਦਾ ਗੀਤ ਕੋਈ? ਚਲੋ ਵੈਸੇ ਤਾਂ ਇੱਕ ਕਲਾਕਾਰ ਲਈ ਉਹਦੇ ਸਾਰੇ ਗੀਤ ਹੀ ਬਹੁਤ ਵਧੀਆ ਹੁੰਦੇ ਨੇ, ਪਰ ਕੁਛ ਗੀਤ ਹੁੰਦੇ ਆ ਜਿਹੜੇ ਸਾਡੇ ਆਪਦੇ ਦਿਲ ਦੇ ਕਰੀਬ ਹੁੰਦੇ ਆ, ਅਤੇ ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾਓ ਜੀ। ਜੱਸੀ ਜੀ, ਇੱਕ ਨਾ ਮੇਰਾ ਗੀਤ ਆਇਆ ਸੀ ਧੀ ਮਰਵਾ ਕੇ ਜੰਮਿਆ ਪੁੱਤ ਨਹੀਂ ਦਿੰਦਾ ਰੋਟੀ, ਉਹ ਮੈਨੂੰ ਵੀ ਬਹੁਤ ਵਧੀਆ ਲੱਗਦਾ ਜੀ। ਅਤੇ ਉਹ ਮੈਂ ਤੁਹਾਡੇ ਰੂਬਰੂ ਕਰਨ ਲੱਗਿਆ, ਸਰੋਤਿਆਂ ਦੇ ਵੀ ਰੂਬਰੂ ਕਰਨ ਲੱਗਿਆ। ਗੱਲ ਇਹ ਵੀ ਗੀਤ ਤਾਂ ਮੇਰੇ ਹੋਰ ਵੀ ਬਹੁਤ ਜਿਹੜੇ ਕਹਿਣ ਦਾ ਭਾਵ ਡੀਜੇ 'ਤੇ ਵੱਜੇ ਆ, ਚੋਰੀ ਦੀ ਬੰਦੂਕ ਫੜੀ ਗਈ ਨਹੀਂ ਤੇਰੇ ਯਾਰ ਤੋਂ ਚੰਦਰੀ, ਉਹ ਵੀ ਮੇਰੇ ਦਿਲ ਦੇ ਨੇੜੇ ਆ ਗੀਤ। ਕਿਉਂਕਿ ਹੁਣ ਲੋਕ, ਕੁਛ ਕੁ ਲੋਕ ਇਹ ਕਹਿ ਦਿੰਦੇ ਆ ਵੀ ਹਥਿਆਰਾਂ ਵਾਲੇ ਗੀਤ ਗਾਉਂਦੇ ਆਏ, ਪਰ ਮੈਂ ਇਹ ਨਹੀਂ ਕਹਿੰਦਾ। ਚੰਗਾ ਸੁਣਨ ਵਾਲੇ ਸਰੋਤੇ ਵੀ ਬੈਠੇ ਆ ਜਿਹੜੇ ਧੀਆਂ ਵਾਲੇ ਗੀਤ ਨੂੰ ਬਹੁਤ ਪਿਆਰ ਕਰਦੇ, ਜਿਸ ਸਟੇਜ 'ਤੇ ਵੀ ਮੈਂ ਗਾਇਆ। ਅਤੇ ਪਰ ਚੋਰੀ ਦੀ ਬੰਦੂਕ ਗੀਤ ਦਾ ਜਿਹੜਾ ਆਪਣਾ ਰਿਸਪੋਂਸ ਸੀਗਾ ਉਹ ਜ਼ਿਆਦਾ ਜੀ ਇਹਦੇ ਨਾਲੋਂ, ਧੀ ਮਰਵਾ ਕੇ ਜੰਮਿਆ ਪੁੱਤ ਨਹੀਂ ਦਿੰਦਾ ਰੋਟੀ ਵੇ, ਪਰ ਮੈਂ ਤੁਹਾਡੇ ਰੂਬਰੂ ਕਰ ਰਿਹਾ ਧੀ ਮਰਵਾ ਕੇ ਜੰਮਿਆ ਪੁੱਤ ਨਹੀਂ ਦਿੰਦਾ ਰੋਟੀ। ਬਹੁਤ ਵਧੀਆ ਗੀਤ ਹੈ ਜੀ, ਇੱਕ ਮੈਸੇਜ ਦਿੰਦਾ ਲੋਕਾਂ ਨੂੰ ਬਹੁਤ ਵੱਡਾ। ਤੁਸੀਂ ਅਰਸ਼ਦੀਪ ਜੀ, ਸਭ ਤੋਂ ਜ਼ਿਆਦਾ ਕਿਹੜੇ ਕਲਾਕਾਰ ਨੂੰ ਸੁਣਦੇ ਹੋ? ਦੇਖੋ ਜੀ, ਕਲਾਕਾਰ ਮੇਰੇ ਤਾਂ ਸਾਰੇ ਹੀ ਵਧੀਆ ਗਾਉਂਦੇ ਜਿਹੜੇ ਸੀਨੀਅਰ ਆ। ਨਹੀਂ, ਇੱਕ ਆਪਣੀ ਚੋਇਸ ਹੁੰਦੀ ਹੈ ਵੀ ਜਿਵੇਂ ਮੈਂ ਵੀ ਹਾਂ, ਕੁਛ ਕਲਾਕਾਰਾਂ ਨੂੰ ਮੈਂ ਬਹੁਤ ਜ਼ਿਆਦਾ ਸੁਣਦੀ ਹਾਂ। ਮੈਂ ਸਭ ਤੋਂ ਜ਼ਿਆਦਾ ਤਾਂ ਮੇਰੇ ਉਸਤਾਦ ਜੀ ਨੂੰ ਸੁਣਦਾ ਜੀ। ਬਿਲਕੁਲ ਸਹੀ ਗੱਲ ਹੈ। ਵੈਸੇ ਸਾਰੇ ਗੀਤ ਹੀ, ਨਛੱਤਰ ਗਿੱਲ ਜੀ ਹੋ ਗਏ, ਅਤੇ ਧਰਮਪ੍ਰੀਤ ਨੂੰ ਵੀ ਮੈਂ ਬਹੁਤ ਲਾਈਕ ਕਰਦਾ ਸੀ, ਪਰ ਜ਼ਿਆਦਾ ਆਪਣੇ ਗੁਰੂ ਜੀ ਨੂੰ ਹੀ ਸੁਣਦਾ। ਹਾਂਜੀ ਹਾਂਜੀ, ਮੈਂ ਉਹਨਾਂ ਨੂੰ ਜ਼ਿਆਦਾ ਫੋਲੋ ਕਰਦਾ। ਅਤੇ ਤੁਸੀਂ ਫਿਰ ਹੁਣ ਇੱਕ ਡਿਊਟ ਗੀਤ ਵੀ ਸੁਣਾ ਦਿਓ ਜੀ। ਚਲੋ ਜ਼ਰੂਰ ਜੀ ਜੱਸੀ ਜੀ। ਪੜ੍ਹਦੇ ਸੀ ਇਕੱਠੇ ਜਦੋਂ ਲੱਗੀਆਂ ਸੀ ਅੱਖਾਂ, ਫਸ ਗਈ ਵਿਚਾਲੇ ਵੇ ਮੈਂ ਕਿਹਦਾ ਪੱਖ ਰੱਖਾਂ। ਪੜ੍ਹਦੇ ਸੀ ਇਕੱਠੇ ਜਦੋਂ ਲੱਗੀਆਂ ਸੀ ਅੱਖਾਂ, ਫਸ ਗਈ ਵਿਚਾਲੇ ਵੇ ਮੈਂ ਕਿਹਦਾ ਪੱਖ ਰੱਖਾਂ। ਆਪਾਂ ਚੁਗਲਾਂ ਨੇ ਖਰੀ ਦਿੱਤੇ ਵੱਖ ਮਿੱਤਰਾਂ, ਚੁਗਲਾਂ ਨੇ ਖਰੀ ਦਿੱਤੇ ਵੱਖ ਮਿੱਤਰਾਂ, ਗਏ ਹੁਣ ਪੱਲਾ ਤੂੰ ਵਿਚਾਲਾ। ਮੇਰੇ ਵੀਰਾਂ ਦੇ ਗੰਡਾਸਿਆਂ ਤੋਂ ਭੱਜ ਮਿੱਤਰਾਂ, ਵੀਰਾਂ ਦੇ ਗੰਡਾਸਿਆਂ ਤੋਂ ਭੱਜ ਮਿੱਤਰਾਂ, ਗਏ ਹੁਣ ਪੱਲਾ ਤੂੰ ਵਿਚਾਲ। ਹੋ ਰੱਖੇ ਬੂਹੇ ਭੀੜਾ ਲਾ ਕੇ ਹਾਥੀਆਂ ਨਾ ਯਾਰੀ, ਹੋ ਡਰਿਆ ਨਾ ਕਰ ਤੈਨੂੰ ਕਿਹਾ ਕਿੰਨੇ ਵਾਰੀ, ਯਾਰੀ ਲਾਈਏ ਤਾਂ ਹੌਸਲੇ ਵੀ ਰੱਖ ਬੱਲੀਏ, ਲਾਈਏ ਤਾਂ ਹੌਸਲੇ ਵੀ ਰੱਖ ਬੱਲੀਏ, ਮੈਂ ਗਲ ਬੰਨਣੇ ਪਵਾ ਦੂੰ ਜਿੱਦੇ ਜੁੜ ਕੇ ਪਤੰਦਰ ਨਾ ਹੱਥ ਬੱਲੀਏ, ਮੈਂ ਗਲ ਬੰਗਣੇ ਪਵਾ ਦੂੰ। ਹਾਂਜੀ,
हाँ जी अर्शदीप जी, तुसीं इन्ना सोहना गाउंदे हो, इन्ना वधिया गला तुहाडा ना, हाई पिच ते गाउण वाले कलाकार, जिवें अज कल काफ़ी कलाकार फेमस ने, काफ़ी वायरल ने, तुहाडा पिछे रहण दा की कारण रहा? ऐसी गल नहीं, ना तुहाडा भी है, बहुत वधिया तुसीं गाउंदे हो, वधिया प्रोग्राम लाउंदे हो, पर उहनां दे मुकाबले पिछे रहण दा की कारण रहा? बहुत वधिया सवाल कीता जस्सी जी तुसीं। सब तो वड्डी गल तां जी भी सोशल मीडिया जी, सोशल मीडिया तो मैं बहुत पिछे रहा। पहला लोग दूरदर्शन देखते सी, दूरदर्शन ते काफ़ी मेरी ऐड होंदी सी ते लोग पहचानते सी भी ये फलाना सिंगर है। हुण ज़्यादा पिछे रहण दा कारण तो यही है भी मैं सोशल मीडिया तो थोड़ा जिहा पिछे हाँ जी। मतलब भी ऐड भी कितने ना कि सानू नुकसान करती है, उन्होंने कलाकारों की वड्डिया चैनलों पर ऐड है, इसका यही फर्क हो सकता है। ਤੁਸੀਂ ਗਾਇਕੀ ਦੇ ਨਾਲ ਨਾਲ ਕੋਈ ਹੋਰ ਕੰਮ ਵੀ ਕਰਦੇ ਹੋ, ਜਿਵੇਂ ਕਹਿ ਲਈਏ ਇਨਕਮ ਸੋਰਸ ਵੀ ਤੁਹਾਡੀ ਗਾਇਕੀ ਦੇ ਵਿੱਚੋਂ ਹੀ ਆ, ਜਾਂ ਤੁਸੀਂ ਕੋਈ ਸਾਈਡ ਬਿਜ਼ਨਸ ਵੀ ਕਰਦੇ ਹੋ? ਦੇਖੋ ਜੀ, ਮੇਰਾ ਤਾਂ ਇਨਕਮ ਸੋਰਸ ਇਹੀ ਹੈ, ਗਾਇਕੀ ਹੈ ਮੇਰਾ ਇਨਕਮ ਸੋਰਸ, ਜਿਹੜੇ ਪ੍ਰੋਗਰਾਮ ਲੱਗਦੇ ਆ। ਐਸੀ ਗੱਲ ਨਹੀਂ ਮੈਨੂੰ ਪ੍ਰੋਗਰਾਮਾਂ 'ਚੋਂ ਪ੍ਰੋਗਰਾਮ ਮਿਲਦੇ ਆ, ਅਤੇ ਉਹੀ ਮੇਰਾ ਸੋਰਸ ਹੈ ਜੀ। ਤੁਸੀਂ ਅੱਜ ਤੱਕ ਤੁਹਾਨੂੰ ਕੋਈ ਹੈ ਯਾਦ ਵੀ ਤੁਸੀਂ ਕਿੰਨੇ ਲਾਈਵ ਸ਼ੋਅ ਲਾ ਚੁੱਕੇ ਹੋ? ਜੱਸੀ ਜੀ ਨਹੀਂ ਯਾਦ, ਅਣਗਿਣਤੀ ਹੈ। ਹਾਂਜੀ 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 ਨੂਰ ਜੀ, ਥੋੜ੍ਹਾ ਜਿਹਾ ਸੀਰੀਅਸ ਹੋ ਗਿਆ ਅਰਸ਼ਦੀਪ ਜੀ, ਕਿਉਂਕਿ ਜਦੋਂ ਪਿੱਛੇ ਰਹਿਣ ਦਾ ਕਾਰਨ ਬੰਦੇ ਨੂੰ ਪੁੱਛਿਆ ਜਾਂਦਾ ਨਾ, ਦੁੱਖ ਤਾਂ ਕਿਤੇ ਨਾ ਕਿਤੇ ਹੁੰਦਾ ਕਿ ਉਹ ਬੰਦੇ ਦੇ ਵਿੱਚ ਕੁਆਲਿਟੀ ਹੈ, ਡਿਜ਼ਰਵ ਕਰਦਾ, ਅਤੇ ਉਹ ਚੀਜ਼ ਮੁਕਾਮ ਨਹੀਂ ਮਿਲਿਆ ਹੈ ਨਾ। ਅਤੇ ਆਪਾਂ ਥੋੜ੍ਹਾ ਜਿਹਾ ਹੋਰ ਪਾਸੇ ਲੈ ਕੇ ਜਾਂਦੇ ਹਾਂ ਮੂਡ ਨੂੰ, ਕੋਈ ਤੁਹਾਡੀ ਲਾਈਫ ਦੀ, ਦੋਨਾਂ ਦੀ, ਸਭ ਤੋਂ ਪਹਿਲਾਂ ਤੁਹਾਡੇ ਤੋਂ ਸੁਣੂਗੀ, ਕੌੜੀ ਮਿੱਠੀ ਕੋਈ ਯਾਦ ਤੁਹਾਡੀ ਲਾਈਫ ਦੀ? ਹਾਂਜੀ ਇੱਦਾਂ, ਮੈਂ ਨਾ ਦੂਰੀ ਪਹਿਲਾਂ ਸਿੰਗਿੰਗ ਕਰਦੀ ਸੀ, ਉਸ ਤੋਂ ਬਾਅਦ ਮੈਂ ਆਪਣੀ ਦੱਸਾਂ ਤੁਹਾਨੂੰ, ਮੈਂ ਜੋਬ ਕੀਤੀ ਆ, ਮੈਂ ਸਟਾਰਟ ਕੀਤੀ ਜਾਗਰਣ ਤੋਂ। ਜਾਗਰਣ ਕਿਸੇ ਨੇ ਬੁੱਕ ਕੀਤਾ ਅਤੇ ਮੈਨੂੰ ਬੁਲਾ ਲਿਆ ਪ੍ਰੋਗਰਾਮ 'ਤੇ ਜੀ, ਮੇਰੇ ਕੋਲ ਕੋਈ ਵਹੀਕਲ ਹੈ ਨੀਗਾ। ਹਾਂਜੀ, ਅਤੇ ਮੈਨੂੰ ਜਦੋਂ ਫੋਨ ਕਰਕੇ ਪੁੱਛਦੇ, ਮੈਂ ਆਟੋ ਕਰਾ ਕੇ ਚਲੀ ਗਈ ਪ੍ਰੋਗਰਾਮ 'ਤੇ। ਮੈਨੂੰ ਉਹਨਾਂ ਨੇ ਫੋਨ ਕਰਕੇ ਪੁੱਛਿਆ, ਮਿਊਜ਼ੀਸ਼ੀਅਨ ਸੀਗਾ ਮੁੰਡਾ, ਕਹਿੰਦਾ ਜੀ ਤੁਸੀਂ ਆਕਾਸ਼ 'ਤੇ ਰਹੇ ਹੋ? ਮੈਂ ਕਿਹਾ ਮੈਂ ਆਟੋ 'ਤੇ ਆ ਰਹੀ ਹਾਂ। ਕਹਿੰਦਾ ਮੈਡਮ ਤੁਸੀਂ ਆਟੋ 'ਤੇ ਨਾ ਆਇਓ, ਵੀ ਇੱਦਾਂ ਚੰਗਾ ਨਹੀਂ ਲੱਗਦਾ, ਵੀ ਆਟੋ ਤੁਸੀਂ ਪਿੱਛੇ ਰੋਕ ਲਿਓ, ਉਦੋਂ ਤੁਹਾਨੂੰ ਆਪੇ ਤੁਹਾਨੂੰ ਲੈ ਜਾਵਾਂਗਾ। ਮੈਂ ਕਿਹਾ ਦੇਖ ਵੀ ਮੈਂ ਤਾਂ ਇੱਦਾਂ ਨਹੀਂ ਕਰ ਸਕਦੀ, ਮੈਂ ਆਟੋ 'ਤੇ ਆ ਰਹੀ ਹਾਂ, ਠੀਕ ਆ, ਮੈਨੂੰ ਇਸ ਗੱਲ ਵਿੱਚ ਕੋਈ ਮਤਲਬ ਦੁੱਖ ਨਹੀਂ ਮਹਿਸੂਸ ਹੁੰਦਾ, ਕੋਈ ਗੱਲ ਨਹੀਂ। ਅਤੇ ਮੈਂ ਕਿਹਾ ਵੀ ਮੈਂ ਆਟੋ 'ਤੇ ਆ ਰਹੀ ਹਾਂ ਅਤੇ ਮੈਂ ਆਟੋ 'ਤੇ ਹੀ ਆਊਂਗੀ, ਸਭ ਤੋਂ ਮਤਲਬ ਮੇਰੀ ਕਹਿ ਸਕਦੇ ਹਾਂ ਵੀ ਇਹ ਮੇਰੀ। ਹਾਂਜੀ ਹਾਂਜੀ ਨਹੀਂ, ਬਹੁਤ ਵਧੀਆ ਸੋਚ ਹੈ ਵੀ ਸ਼ੋ ਆਫ ਨਹੀਂ ਕੀਤਾ, ਜੋ ਹੈ ਹੁਣ ਮੇਰੀ, ਮੈਨੂੰ ਹੈਗਾ ਵੀ ਮੈਂ ਕੋਈ ਗੱਲ ਨਹੀਂ ਹੌਲੀ ਗੱਡੀ ਵੀ ਲਵਾਂਗੇ ਜ਼ਰੂਰ। ਹਾਂ, ਜੋ ਸੱਚਾਈ ਹੈ ਅਤੇ ਉਹ ਸੱਚਾਈ ਹੈ ਨਾ, ਇੱਕ ਮੇਰੀ ਮਿੱਠੀ ਯਾਦ ਵੀ ਹੈਗੀ ਹੈ। ਅਤੇ ਤੁਸੀਂ ਜੀ ਹੁਣ ਫਿਰ ਆਪਣੇ ਸਰੋਤੇ ਥੋੜ੍ਹਾ ਇਹ ਨਾ ਕਹਿਣ ਕਿ ਗੱਲਾਂ ਹੀ ਕਰੀ ਜਾਂਦੇ ਆ, ਗੱਲਬਾਤ ਆਪਣੀ ਬਰਕਰਾਰ ਰਹੂਗੀ? ਇੱਕ ਮਿੱਠੀ ਯਾਦ ਤੁਸੀਂ ਪੁੱਛਿਆ ਸੀ ਦੋਨਾਂ ਤੋਂ, ਮੇਰੀ ਵੀ ਇੱਕ ਮਿੱਠੀ ਯਾਦ ਹੈ। ਜਦੋਂ ਮੈਂ ਸ਼ੁਰੂ ਕੀਤਾ ਸੀ ਨਾ ਜੀ, ਮੇਰੇ ਯਾਦ ਹੈ ਮੈਂ ਬੁੜਲਾਡੇ ਰਹਿੰਦਾ ਸੀ, ਅਤੇ ਉਹ ਆਪਣੇ ਰੋੜੀ ਕੁੱਟ ਨਹੀਂ ਹੁੰਦਾ ਜਿਹਨੂੰ ਥ੍ਰੀ ਵੀਲਰ ਕਹਿ ਦਿੰਦੇ ਆ, ਬਰੇਟੇ ਟਰੱਕ ਯੂਨੀਅਨ 'ਚ ਪ੍ਰੋਗਰਾਮ ਸੀ, ਅਤੇ ਮੈਂ ਉਹਤੇ ਚੜ੍ਹ ਕੇ ਗਿਆ ਸੀ। ਉਹ ਦਿਨ ਮੈਨੂੰ ਭੁੱਲਦਾ ਨਹੀਂ ਕਦੇ, ਵੀ ਅੱਜ ਤਾਂ ਚਲੋ ਮਾਲਕ ਨੇ ਗੱਡੀ ਵੀ ਦੇ ਤੀ, ਸਾਰਾ ਕੁਛ ਹੈ ਨਾ, ਜਿੰਨਾ ਕੁ ਮੇਰਾ ਨਾਂ ਹੈ ਹਨਾ, ਅਤੇ ਉਨਾ ਕੁ ਮਾਲਕ ਨੇ ਦਿੱਤਾ, ਇਹੋ ਜਿਹੀ ਗੱਲ ਨਹੀਂ। ਪਰ ਜਿੱਥੇ ਪਹੁੰਚਣਾ ਸੀ ਹਲੇ ਪਹੁੰਚ ਨਹੀਂ ਸਕੇ, ਕੋਈ ਗੱਲ ਨਹੀਂ, ਮਿਹਨਤ ਕਰਾਂਗੇ। ਹਾਂਜੀ, ਵੈਸੇ ਤਾਂ ਜੀ ਮੈਂ ਖੁਦ ਇੱਕ ਆਰਟਿਸਟ ਹਾਂ, ਮੈਨੂੰ ਪਤਾ ਹੈ ਕਿ ਬਹੁਤ ਜ਼ਿਆਦਾ ਸਟਰਗਲ ਹੈ ਕੁੜੀਆਂ ਲਈ, ਥੋੜ੍ਹਾ ਜਿਹਾ ਹੋਰ ਵੀ ਜ਼ਿਆਦਾ, ਵੈਸੇ ਤਾਂ ਮੁੰਡਿਆਂ ਲਈ ਵੀ ਆ, ਪਰ ਮੈਂ ਖੁਦ ਵੀ ਸਟਰਗਲ ਕਰ ਰਹੀ ਹਾਂ। ਹਾਂਜੀ, ਮੈਂ ਖੁਦ ਆਟੋਆਂ 'ਤੇ ਚੜ੍ਹ ਚੜ੍ਹ ਦੋ ਬੈਗ ਚੱਕ ਚੱਕ ਸ਼ੂਟਿੰਗਾਂ 'ਤੇ ਜਾਣਾ ਆਉਣਾ, ਲੇਟ ਨਾਈਟ ਆਉਣਾ। ਅਤੇ ਹੁਣ ਵਧੀਆ ਜਿਹਾ ਇੱਕ ਡਿਊਟ ਗੀਤ ਹੋਰ ਸੁਣਾ ਦਿਓ ਜੀ ਆਪਣੇ ਸਰੋਤਿਆਂ ਨੂੰ। ਇੱਕ ਨਾ ਸਾਡਾ ਪਿੱਛੇ ਜਿਹੇ ਗਾਣਾ ਆਇਆ ਸੀ 4-5 ਮਹੀਨੇ, ਮੁਸ਼ਕੀ ਜਿਹਾ ਰੰਗ। ਹਾਂਜੀ ਹਾਂਜੀ, ਜੀਜੇ ਸਾਲੀ ਦੀ ਬੜੀ ਮਿੱਠੀ ਜਿਹੀ ਨੋਕ ਝੋਕ ਹੈ ਨਾ ਜੀ, ਸੁਣਾਓ ਜੀ ਫਿਰ, ਅਤੇ ਉਹ ਤੁਹਾਡੇ ਰੂਹ ਕਰਨ ਲੱਗਿਆ ਜੀ। ਨਾ ਕੋਈ ਸੋਹਣਾ ਰੰਗ ਰੂਪ, ਕਾਲੇ ਭੂੰਡਣਾ ਵਿਆਹ ਕੇ ਜੀਜਾ ਕੱਢ ਤਾਂ ਜਲੂਸ, ਨਾ ਕੋਈ ਨਕਸ਼ੇ ਦਾ ਸੋਹਣਾ, ਨਾ ਕੋਈ ਸੋਹਣਾ ਰੰਗ ਰੂਪ, ਕਾਲੇ ਭੂੰਡਣਾ ਵਿਆਹ ਕੇ ਜੀਜਾ ਕੱਢ ਤਾਂ ਜਲੂਸ, ਮੇਰੇ ਮਨ ਦੀ ਤੂੰ ਇੱਕ ਹਣਾ ਪਗਾਈ ਜੀਜਿਆ ਵੇ, ਜਗੋਂ ਤੇਰਵੀਂ ਤਾਂ ਮੇਰੇ ਨਾ ਕਰਾਈ ਜੀਜਿਆ ਵੇ, ਜਗੋਂ ਤੇਰਵੀਂ ਤੇਰਵੀਂ ਤਾਂ ਮੇਰੇ ਨਾ ਕਰਾਈ ਜੀਜਿਆ ਵੇ, ਜਗੋਂ ਤੇਰਵੀਂ ਹਾਏ। ਉਹਦਾ ਚਾਂਟਵਾਂ ਸਰੀਰ ਬੜਾ ਉੱਚਾ ਲੰਮਾ ਕੱਦ, ਸੱਚੀ ਮੁਸ਼ਕੀ ਦਾ ਰੰਗ ਬੜਾ ਸੋਹਣਾ ਰਿਹਾ ਫੱਬ, ਤੂੰ ਹੀ ਬਣਦੀ ਸਲਾਈ ਤੇਰੇ ਪੇਕੇ ਜਾਂਦਿਆਂ ਨਹੀਂ, ਕੱਲਾ ਰੰਗ ਨਹੀਂ ਵੇਖੀਦਾ, ਗੁਣ ਵੀ ਬੰਦੇ ਦੇ ਵਿੱਚ ਵੇਖੇ ਜਾਂਦਿਆਂ ਨਹੀਂ, ਕੱਲਾ ਰੰਗ ਨਹੀਂ ਵੇਖੀਦਾ।
ਅਰਸ਼ਦੀਪ ਜੀ, ਤੁਸੀਂ ਅੱਜ ਤੱਕ ਕਿੰਨੇ ਲਾਈਵ ਸ਼ੋਅ ਲਾਏ? ਕਦੇ ਤੁਹਾਨੂੰ ਇੱਦਾਂ ਦਾ ਮੌਕਾ ਮਿਲਿਆ ਕਿ ਜਿਹੜੇ ਬਹੁਤ ਸਟਾਰ ਸਿੰਗਰ ਨੇ ਵੀ ਉਹਨਾਂ ਨਾਲ ਕਦੇ ਤੁਹਾਨੂੰ ਵਿੱਚ ਗਾਉਣ ਦਾ ਮੌਕਾ ਮਿਲਿਆ ਹੋਵੇ? ਬਹੁਤ ਵਾਰੀ ਜੀ। ਅੱਛਾ, ਫਿਰ ਤੁਹਾਨੂੰ ਨਰਵਸ ਨਹੀਂ ਫੀਲ ਹੋਇਆ ਜਾਂ ਕੀ ਫੀਲਿੰਗ ਸੀ ਉਸ ਟਾਈਮ? ਕੋਈ ਡਰ ਹੈ ਸੀ ਮਨ ਦੇ ਵਿੱਚ ਕਿ ਅੱਜ ਇਹਨਾਂ ਕਲਾਕਾਰਾਂ ਦੇ ਵਿੱਚ ਗਾਉਣਾ? ਅਸਲ ਵਿੱਚ ਨਾ ਜੱਸੀ ਜੀ, ਮੇਰੇ ਗੁਰੂ ਜੀ ਨੇ ਮੈਨੂੰ ਇੱਕੋ ਗੱਲ ਸਮਝਾਈ ਸੀ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਜ਼ਰੂਰੀ ਨਹੀਂ ਹੁੰਦਾ ਉਸਤਾਦ ਜੀ ਬਾਜਾ ਫੜ ਕੇ ਸਿਖਾਉਣ, ਹੈ ਨਾ, ਹੋਰ ਬਹੁਤ ਗੱਲਾਂ ਹੁੰਦੀਆਂ। ਅਤੇ ਮੈਨੂੰ ਮੇਰੇ ਉਸਤਾਦ ਜੀ ਨੇ ਇੱਕੋ ਗੱਲ ਕਿਹਾ ਸੀ, ਕਹਿੰਦੇ ਬੇਟਾ ਜਿੱਥੇ ਵੀ ਗਾਵੇਂ ਚਾਹੇ ਜਿੱਡਾ ਮਰਜ਼ੀ ਸਟਾਰ ਸਿੰਗਰ ਹੋਵੇ ਉਸ ਸਟੇਜ 'ਤੇ, ਅਤੇ ਘਬਰਾਉਣਾ ਨਹੀਂ, ਤੁਸੀਂ ਆਪਣਾ ਕੰਮ ਕਰਦੇ ਰਹਿਣਾ। ਇੱਕੋ ਭਾਂਡੇ ਖਾ ਕੇ ਲਾਈ ਹੈ ਲਾਜ ਨਾ ਯਾਰੀ ਨੂੰ, ਲਾਈ ਹੈ ਲਾਜ ਨਾ ਯਾਰੀ ਨੂੰ, ਬਹੁਤਾ ਸਿਰੇ ਚੜਾਈਏ ਨਾ ਘਰੇ ਕੁੜੀ ਕੁਵਾਰੀ ਨੂੰ, ਹਾਂ ਬਈ ਕੁੜੀ ਕੁਵਾਰੀ ਨੂੰ, ਦੋਗਲਿਆਂ ਦੇ ਪਾਸੇ ਆਖਰ ਥੱਲਣੇ ਪੈਂਦੇ ਨੇ, ਯਾਰੀ ਵਿੱਚ ਸੌ ਘਾਟੇ ਵਾਧੇ ਚੱਲਣੇ ਪੈਂਦੇ ਨੇ, ਯਾਰੀ ਵਿੱਚ ਸੌ ਘਾਟੇ ਵਾਧੇ ਚੱਲਣੇ ਪੈਂਦੇ ਨੇ। ਉਂਗਲ ਲਾ ਕੇ ਪਿੱਛੇ ਹੱਟਣਾ ਕੰਮ ਗਦਾਰਾਂ ਦਾ, ਉਹ ਮਿੱਤਰੋ ਕੰਮ ਗਦਾਰਾਂ ਦਾ, ਬੱਲੀ ਮਾਨਸਾ ਵਾਲਾ ਤਾਂ ਪਰ ਯਾਰ ਹੈ ਯਾਰਾਂ ਦਾ, ਉਹ ਮਿੱਤਰੋ ਯਾਰ ਹੈ ਯਾਰਾਂ ਦਾ, ਖੁਸ਼ੀਆਂ ਛੱਡ ਕੇ ਦਰ ਦੁੱਖਾਂ ਦੇ ਮੱਲਣੇ ਪੈਂਦੇ ਨੇ, ਯਾਰੀ ਵਿੱਚ ਸੌ ਘਾਟੇ ਵਾਧੇ ਚੱਲਣੇ ਪੈਂਦੇ ਨੇ, ਯਾਰੀ ਵਿੱਚ ਸੌ ਘਾਟੇ ਵਾਧੇ ਚੱਲਣੇ ਪੈਂਦੇ ਨੇ। ਕਿਆ ਬਾਤ ਹੈ ਜੀ, ਬਹੁਤ ਹੀ ਵਧੀਆ। ਅਰਸ਼ ਜੀ, ਹੋ ਸਕਦਾ ਮੈਂ ਕੋਈ ਸਵਾਲ ਤੁਹਾਡੇ ਤੋਂ ਨਾ ਪੁੱਛਾਂ, ਵੀ ਤੁਹਾਡੇ ਮਨ ਦੇ ਵਿੱਚ ਹੋਵੇ ਕਿ ਮੈਂ ਇਹ ਗੱਲ ਦਰਸ਼ਕਾਂ 'ਚ ਕਹਿਣਾ ਚਾਹੁੰਦਾ, ਤਾਂ ਤੁਸੀਂ ਆਪਣੇ ਦਿਲ ਦੀ ਗੱਲ ਕਹਿ ਸਕਦੇ ਹੋ, ਕੋਈ ਤੁਹਾਡੇ ਦਿਲ ਦੇ ਵਿੱਚ ਸਵਾਲ ਹੋਵੇ ਜੋ ਤੁਸੀਂ ਸਰੋਤਿਆਂ ਨੂੰ ਕਹਿਣਾ ਚਾਹੁੰਦੇ ਹੋ ਅਤੇ ਮੈਂ ਨਾ ਪੁੱਛਿਆ ਹੋਵੇ ਤੁਹਾਡੇ ਤੋਂ। ਸਰੋਤਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਚੰਗੇ ਗੀਤ ਸੁਣੋ ਜੀ, ਬਿਲਕੁਲ ਜੀ, ਅਤੇ ਕਲਾ ਦੀ ਕਦਰ ਕਰੋ। ਜਿਹੜੇ ਸਿੰਗਰ ਚੰਗਾ, ਇਕੱਲੇ ਮੈਂ ਆਪਦੀ ਗੱਲ ਨਹੀਂ ਕਰਦਾ, ਬੜੇ ਘੈਂਟ ਆਰਟਿਸਟ ਬੈਠੇ ਆ ਜਿਹੜੇ ਵਿਚਾਰੇ ਗਰੀਬੀ ਕਰਕੇ ਦਵੇ ਬੈਠੇ, ਹੈ ਨਾ, ਉਹਨਾਂ ਦਾ ਸਾਥ ਦਿਓ। ਚਲੋ ਜੇ ਕੋਈ ਆਪਾਂ ਫਾਈਨੈਂਸ਼ਲੀ ਤੌਰ 'ਤੇ ਮਦਦ ਨਹੀਂ ਕਰ ਸਕਦੇ, ਉਹਨਾਂ ਨੂੰ ਪ੍ਰੋਗਰਾਮ ਦਿਓ, ਹੈ ਨਾ, ਉਹ ਪ੍ਰੋਗਰਾਮ ਤੋਂ ਉਹਨਾਂ ਦਾ ਵਾਧਾ ਵਾਧਾ ਕੰਮ ਵੱਧ ਜਾਂਦਾ। ਬਸ ਇਹ ਮੇਰੇ ਦਿਲ ਦੀ ਗੱਲ ਹੈ ਜੀ, ਵੀ ਚੰਗਾ ਗਾਉਣ ਵਾਲਿਆਂ ਦਾ ਸਾਥ ਦਿਓ ਜੀ। ਹਾਂਜੀ, ਅਤੇ ਚੁਲਬੁਲਾ ਜਾਂ ਕੋਈ ਗੀਤ ਡਿਊਟ ਸੁਣਾ ਦਿਓ। ਜ਼ਰੂਰ ਜੀ, ਬਸ ਫਿਰ ਆਪਾਂ ਜਲਦੀ ਲੈਂਦੇ ਹਾਂ ਇਜਾਜ਼ਤ। ਉਹ ਜਾਨ ਮੇਰੀ ਕਮਲਾਈ ਫਿਰਦੀ, ਹੱਥੋਂ ਮੂੰਹ ਲਟਕਾਈ ਫਿਰਦੀ, ਜਾਨ ਮੇਰੀ ਕਮਲਾਈ ਫਿਰਦੀ, ਹੱਥੋਂ ਮੂੰਹ ਲਟਕਾਈ ਫਿਰਦੀ, ਸਾਰੀ ਰਾਤ ਨਾ ਸੁੱਤੀ ਮੈਂ, ਸਾਰੀ ਰਾਤ ਨਾ ਸੁੱਤੀ ਵੇ ਮੈਂ, ਅੰਦਰੋਂ ਅੰਦਰੀ ਸੜੀ ਗਈ, ਫੋਨ ਤੈਨੂੰ ਮੈਂ, ਫੋਨ ਤੈਨੂੰ ਮੈਂ, ਫੋਨ ਤੈਨੂੰ ਮੈਂ ਕਰਦੀ ਵੇ ਕਲ ਰੰਗੇ ਅੱਖੀ ਫੜੀ ਗਈ, ਫੋਨ ਤੈਨੂੰ ਮੈਂ ਕਰਦੀ ਵੇ ਕਲ ਰੰਗੇ ਅੱਖੀ ਫੜੀ ਗਈ, ਘੂਰੀ ਘੂਰ ਕੇ ਵੇਖੇ ਮੰਮੀ ਕਹਿੰਦੀ ਤੈਨੂੰ ਕਿਉਂ ਮੈਂ ਜੰਮੀ, ਘੂਰੀ ਘੂਰ ਕੇ ਵੇਖੇ ਮੰਮੀ ਕਹਿੰਦੀ ਤੈਨੂੰ ਕਿਉਂ ਮੈਂ ਜੰਮੀ, ਟੈਨਸ਼ਨ ਲੈਣੀ ਛੱਡ ਤੇ ਦਿਲ ਤੇ, ਟੈਨਸ਼ਨ ਲੈਣੀ ਛੱਡ ਤੇ ਦਿਲ ਤੇ, ਪਾਣਾ ਐਵੇਂ ਬੋਝ ਕੁੜੇ ਇਹੋ ਜਗੇਤਾ ਹੈ, ਇਹੋ ਜਗੇਤਾ ਕਾਂਡ ਹੁੰਦੇ ਨੇ ਆਸ਼ਕਾਂ ਦੇ ਨਾਲ ਰੋਜ਼ ਕੁੜੇ, ਇਹੋ ਜਗੇਤਾ ਕਾਂਡ ਹੁੰਦੇ ਨੇ ਆਸ਼ਕਾਂ ਦੇ ਨਾਲ ਰੋਜ਼ ਕੁੜੇ। ਹਾਂਜੀ, ਬਹੁਤ ਵਧੀਆ ਇਹ ਤਾਂ ਗੀਤ ਮੈਂ ਤੁਹਾਡਾ ਸਟੇਜ 'ਤੇ ਵੀ ਕਿੰਨੀ ਵਾਰ ਸੁਣਿਆ ਲਾਈਵ, ਬਹੁਤ ਵਧੀਆ। ਇੱਕ ਮੈਨੂੰ ਇਹ ਲੱਗਦਾ ਵੀ ਜਿਵੇਂ ਤੁਸੀਂ ਇਕੱਲੇ ਤਾਂ ਚਲੋ ਡੇਲੀ ਤਿਆਰੀ ਕਰ ਲੈਂਦੇ ਹੋਵੋਗੇ, ਪਰ ਜਦੋਂ ਡਿਊਟੀ ਤਿਆਰੀ ਕਰਨੀ ਹੈ ਡੇਲੀ ਤਾਂ ਨਹੀਂ ਹੋ ਪਾਉਂਦੀ ਹੋਣੀ? ਨਹੀਂ, ਡੇਲੀ ਨਹੀਂ ਜੀ, ਅਸਲ ਵਿੱਚ ਇਹ ਮੋਹਾਲੀ ਰਹਿੰਦੇ ਨੇ ਤੇ ਜਦੋਂ ਫੰਕਸ਼ਨ ਹੁੰਦਾ ਪ੍ਰੋਗਰਾਮ, ਹਾਂਜੀ ਹਾਂਜੀ, ਨਹੀਂ ਫੰਕਸ਼ਨ ਵੀ ਨਹੀਂ, ਵੈਸੇ ਪਤਾ ਕੀ ਗੱਲ ਆ, ਮੈਂ 2-2 ਮਹੀਨੇ ਇਹਦੇ ਘਰ 'ਚ ਰਹੀ ਹਾਂ ਪਹਿਲਾਂ। ਹਾਂਜੀ ਹਾਂਜੀ, ਉਹ ਮੈਂ ਮੰਨਦਾ ਉਹ ਗੱਲ ਤਾਂ, ਅਤੇ ਪਰ ਜਦੋਂ ਇਹ ਆਉਂਦੇ ਨੇ ਉੱਥੋਂ ਨਾ 10-10 ਦਿਨ 15-15 ਦਿਨ ਰੁਕਦੇ ਨੇ, ਅਤੇ ਉਦੋਂ ਤਿਆਰੀ ਅਸੀਂ ਡੇਲੀ ਕਰਦੇ ਹਾਂ। ਚਲੋ ਜੀ, ਫਿਰ ਹੁਣ ਮੈਨੂੰ ਲੱਗਦਾ ਆਪਣੇ ਸਰੋਤਿਆਂ ਤੋਂ ਆਪਾਂ ਲਈਏ ਇਜਾਜ਼ਤ। ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਟਾਈਮ ਦਿੱਤਾ, ਅਤੇ ਮੇਰੀ ਤੁਹਾਨੂੰ ਸਭ ਨੂੰ ਇਹੀ ਬੇਨਤੀ ਹੈ ਜੀ, ਜਿੰਨੇ ਵੀ ਕਲਾਕਾਰ ਨੇ ਵਧੀਆ ਗਾਉਣ ਵਾਲੇ, ਤੁਸੀਂ ਉਹਨਾਂ ਨੂੰ ਕੰਮ ਦਿਆ ਕਰੋ, ਆਪਣੇ ਵਿਆਹ ਸ਼ਾਦੀਆਂ ਦੇ ਪ੍ਰੋਗਰਾਮਾਂ ਵਿੱਚ ਬੁਲਾ ਸਕਦੇ ਹੋ, ਅਤੇ ਅਰਸ਼ਦੀਪ ਚੋਟੀਆਂ ਜੀ ਅਤੇ ਆਰਨੂਰ ਜੀ ਨੂੰ ਵੀ ਤੁਸੀਂ ਆਪਣੇ ਕਿਸੇ ਵਿਆਹ ਸ਼ਾਦੀ ਕਿਸੇ ਮੇਲੇ 'ਤੇ ਬੁਲਾਉਣਾ ਤਾਂ ਉੱਪਰ ਨੰਬਰ ਮੈਨਸ਼ਨ ਕੀਤਾ ਹੋਇਆ ਜੀ ਵੀਡੀਓ 'ਤੇ, ਅਤੇ ਕਾਲ ਕਰਕੇ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੂੰ ਜ਼ਰੂਰ ਬੁਲਾਓ।